स्वागत है जी तुहाडा एक वारी फिर सैगमेंट न्यूज़ एनालिसिस दे विच। जिवें कि तुसी सारे जानदे हो, पंजाब दा चोण प्रचार सिखर ते पहुँच गया ते बाहरों वड्डे वड्डे लीडर आके पंजाब दे विच चोण प्रचार दे विच अपना योगदान पा रहे ने। असी अज इसे विषय ते चर्चा करांगे साडे न्यूज़ विश्लेषक डॉक्टर प्रिथीपाल सोही नाल। स्वागत है जी तुहाडा जी आयां नूं। डॉक्टर साहब, पिछले दिनी जलंधर दे विच अकाली दल अते भाजपा ने अपनी रैली कीती ते इस रैली नूं संबोधन करन लई प्रधानमंत्री नरेंद्र मोदी पहुंचे ते इस नूं तुसी कीवें लैंदे हो? हाँ, सब तो वड्डी गलत है कि पंजाब दे चोण मुहिम दे विच इस वेले पूरी गर्मी जी, सिर्फ 5-6 दिन का ही टाइम बाकी रह गया। 2 तरीक नूं बंद हो जाना प्रचार शाम के टाइम के उत्ते, तो अज उत्थे हुण 27 तरीक की रात चल रही है, यह भाव 28, 29, 30, 31 ते 1, सिर्फ 4-5 दिन का टाइम बाकी रह गया विचाले। है ना, दूजी गल कि अज असी यह देखिया कि उत्थे 2 वड्डियां रैलियां होईयां। एक नरेंद्र मोदी जी प्रधानमंत्री ने जो देश दे वो जलंधर दे विच रैली करन आए, जिवें तुसीं जिक्र कीता कि उन्होंने जलंधर दे विच एक वड्डी रैली कीती। रैली मेरे हिसाब नाल कोई उड्डी वड्डी नहीं सी जिन्नी कि प्रधानमंत्री नरेंद्र मोदी उन्हां नूं आदत है वड्डियां रैलियां दी, उस टाइप दी रैली नहीं सी। इह सांझी रैली सी, भावें भाजपा ते अकाली दल दोनों ने रल के कीती। पंजाब दे मुख मंत्री प्रकाश सिंह बादल भी उत्थे पहुंचे हुए सी, दोनों दे चोण निशान भी उत्थे लगे हुए सी, तो दोनों दा सांझा इकट्ठ सी। इकट्ठ उन्ना प्रभावशाली नहीं सी जिन्ना कि आम तौर पर प्रधानमंत्री दीआं रैलियां दे विच हुंदा है, पर फिर भी चलो मुद्दे की गल जिहड़ी उन्होंने की, 2-3 गल्लां कीतीआं। सब तो पहला तो उन्होंने जिमें पहलियाँ जदों भी पंजाब आए ने वो हमेशा पंजाब के मुख्यमंत्री प्रकाश सिंह बादल की तारीफ करते हैं, शलाघा करते हैं, उन्होंने काफ़ी ज़्यादा शलाघा करते हैं कि बहुत वड्डे राजनीतिवान ने, मैं इन्हों तो बहुत कुछ सीखिया। एक तो यह गल अज फिर उन्होंने की जी अगे भी करते होंगे। दूजी गल क्योंकि चोण जाबता लग्या हुआ, इस करके वड्डे अनाउंसमेंट्स तो नहीं कर सकते कि पंजाब को की देना है, फिर भी थोड़ा जिहा जिक्र उन्होंने किया इस गल का कि पंजाब दे विच इतों के लोग बहुत सुरबीर ने, असी पंजाब इन्हां दे किसानां नूं पानी की लोड़ है, वो पानी असी पूरा करांगे। सिंध दरिया का जिहड़ा पानी है वह पंजाबियों नूं देवांगे। हुण सिंध दरिया का जिहड़ा पानी है वह एक्चुअली पाकिस्तान नूं जांदा है, पंजाब दे विच जां भारत दे विच रहिंदा नहीं जी। भारत अते पाकिस्तान ने 1960 दे विच एक संधि कीती सी जिहनूं असी सिंध दी ट्रीटी कहिंदे, इंडस वाटर ट्रीटी एक एग्रीमेंट होया सी जी जी। सो इंडस वाटर ट्रीटी दे विच 1960 दे विच एक तीजी पार्टी भी सी नाल जिहने साइन कीते, उह सी वर्ल्ड बैंक। इहदा भाव दुनिया की एक संस्था वर्ल्ड बैंक की हाजरी दे विच संधि हुई सी। उस संधि दे हिसाब दे नाल 3 दरियावां दा पानी है, जो ईस्टर्न दरिया सी जिहनूं असीं अपने कहने के सतलुज यमुना ते ब्यास, सतलुज ब्यास ते रावी, तिन्हां दा पंजाब दे विच पानी रहा सी। दूजा जेलम चनाब ते सिंध दरिया ने जिहड़े इन्हां 3 दरियावां दा जिहड़े पछमी दरिया सी, इह पाकिस्तान दे विचों दी वहिंदे होण करके इह पाकिस्तान नूं दित्ता गया सी उस संधि दे हिसाब दे नाल। पर इह 6 दे 6 दरिया एक्चुअली भारत विचों दी ही लंघदे ने। ਇਹਦਾ ਭਾਵ ਜਿਹੜਾ ਸਿੰਧ ਦਰਿਆ ਉਹ ਵੀ ਸਾਡੇ ਜੰਮੂ ਕਸ਼ਮੀਰ ਦੇ ਏਰੀਏ ਦੇ ਵਿੱਚੋਂ ਦੀ ਲੰਘ ਕੇ ਫਿਰ ਗਾਹਾਂ ਪਾਕਿਸਤਾਨ ਦੇ ਵਿੱਚ ਐਂਟਰ ਕਰਦਾ ਹੈ, ਤਾਂ ਉਹਨਾਂ ਉਸ ਸੰਧੀ ਦੇ ਹਿਸਾਬ ਦੇ ਨਾਲ ਉਹਨਾਂ ਦਾ ਪਾਣੀ ਪਾਕਿਸਤਾਨ ਯੂਜ਼ ਕਰ ਰਿਹਾ, ਪਰ ਕੁਝ ਪਾਣੀ ਹੈ ਜਿਹੜਾ ਇਰੀਗੇਸ਼ਨ ਦੇ ਲਈ ਜੰਮੂ ਕਸ਼ਮੀਰ ਵਿੱਚ ਵਰਤਿਆ ਜਾ ਸਕਦਾ ਜੀ। 1.25 MAF ਪਾਣੀ ਹੈ ਜਿਹੜਾ ਉਹ ਜੰਮੂ ਕਸ਼ਮੀਰ ਦੀ ਧਰਾਤਲ ਦੇ ਲਈ ਵਰਤਿਆ ਜਾ ਸਕਦਾ, ਪੰਜਾਬ ਦੇ ਲਈ ਨਹੀਂ ਹੈ। ਉਸ ਸੰਧੀ ਦੇ ਹਿਸਾਬ ਦੇ ਨਾਲ ਸਿੰਧ ਦਰਿਆ ਦਾ ਇੱਕ ਵੀ ਬੂੰਦ ਪਾਣੀ ਪੰਜਾਬ ਵਿੱਚ ਨਹੀਂ ਆ ਸਕਦਾ ਜੀ, ਜੋ ਸੰਧੀ ਨੂੰ ਗੱਲ ਕਰੀਏ। ਹਾਂ, ਜੇ ਆਪਾਂ ਪ੍ਰਧਾਨ ਮੰਤਰੀ ਦੀ ਇਸ ਸਪੀਚ ਦਾ ਆਧਾਰ ਲਈਏ, ਪਹਿਲਾਂ ਵੀ ਇਹਨਾਂ ਨੇ ਇਸ ਟਾਈਪ ਦੀ ਸਪੀਚ ਆ ਜਿਹੜੀ ਪੰਜਾਬ ਦੇ ਵਿੱਚ ਪਿੱਛੇ ਕੁਝ ਮਹੀਨੇ ਹੋਏ ਜਦੋਂ ਆਏ ਸੀ ਇਹ, ਉਦੋਂ ਵੀ ਇਹੀ ਗੱਲ ਕਹੀ ਸੀ। ਹੁਣ ਉਹ ਪਾਣੀ ਆਊਗਾ ਕਿਵੇਂ? ਜਾਂ ਤਾਂ ਅਸੀਂ ਸੰਧੀ ਤੋੜਾਂਗੇ, ਕੀ ਅਸੀਂ ਸੰਧੀ ਤੋੜ ਸਕਦੇ ਹਾਂ? ਇਹ ਇੱਕ ਬਹੁਤ ਵੱਡਾ ਪ੍ਰਸ਼ਨ ਹੈ। ਠੀਕ ਹੈ, ਸੰਧੀ ਤੋੜਨ ਦੇ ਲਈ ਫਿਰ ਦੋਨੇ ਦੇਸ਼ ਦੇ ਰਿਲੇਸ਼ਨ ਖਤਮ ਹੁੰਦੇ ਨੇ, ਵਰਲਡ ਬੈਂਕ ਦੀ ਨਾਰਾਜ਼ਗੀ ਹੁੰਦੀ ਹੈ, ਤਾਂ ਕਾਫੀ ਝਮੇਲੇ ਨੇ ਜਿਹੜੇ ਉਹ ਸੰਧੀ ਨੂੰ ਤੋੜਨ ਦੇ ਵਿੱਚ ਆ ਸਕਦੇ ਨੇ। ਦੂਜੇ ਪਾਸੇ ਅੱਜ ਹੀ ਅਸੀਂ ਦੇਖਿਆ ਕਿ ਕੱਲ੍ਹ ਵਰਲਡ ਬੈਂਕ ਦੇ ਜਿਹੜੇ ਅਧਿਕਾਰੀ ਨੇ ਉਹ ਪਾਕਿਸਤਾਨ ਦੇ ਵਿੱਚ ਵੀ ਪਹੁੰਚੇ ਹੋਏ ਨੇ। ਵਰਲਡ ਬੈਂਕ ਦੇ CEO ਪਾਕਿਸਤਾਨ ਦੇ ਨਵਾਜ਼ ਸ਼ਰੀਫ ਨਾਲ ਗੱਲਬਾਤ ਵੀ ਕਰ ਰਹੇ ਨੇ ਇਸ ਮਸਲੇ ਦੇ ਉੱਤੇ, ਇੰਡਸ ਵਾਟਰ ਟ੍ਰੀਟੀ ਦੇ ਉੱਤੇ। ਪਾਕਿਸਤਾਨ ਨੇ ਉਹਨਾਂ ਤੋਂ ਹੈਲਪ ਵੀ ਮੰਗੀ ਹੈ ਵੀ ਉਲੰਘਣਾ ਕਰ ਰਿਹਾ ਜੀ ਭਾਰਤ ਕੁਛ ਵੱਧ ਪਾਣੀ ਯੂਜ਼ ਕਰ ਰਿਹਾ ਜਿੰਨਾ ਉਹਨੂੰ ਯੂਜ਼ ਕਰਨਾ ਚਾਹੀਦਾ, ਜਾਂ ਡੈਮ ਉੱਚੇ ਕਰ ਰਿਹਾ, ਕਿਉਂਕਿ ਉਸ ਪਾਣੀ ਨੂੰ ਅਸੀਂ ਟਰਾਂਸਪੋਰਟ ਲਈ ਵਰਤ ਸਕਦੇ ਹਾਂ, ਕੁਛ ਡੈਮ ਉੱਥੇ ਲੱਗ ਸਕਦੇ ਨੇ, ਥੋੜ੍ਹੀ ਜਿਹੀ ਇਰੀਗੇਸ਼ਨ 1.25 MAF ਪਾਣੀ ਵਰਤ ਸਕਦੇ ਹਾਂ। ਜੇ ਇਸ ਤੋਂ ਵੱਧ ਉਲੰਘਣਾ ਕਰਦੇ ਹਾਂ ਤਾਂ ਉਹ ਟ੍ਰੀਟੀ ਦੀ ਉਲੰਘਣਾ ਹੈ। ਪਾਕਿਸਤਾਨ ਨੇ ਦੋਸ਼ ਲਾਉਂਦਾ ਹੈ ਕਿ ਅਸੀਂ ਟ੍ਰੀਟੀ ਦੀ ਉਲੰਘਣਾ ਕਰ ਰਹੇ ਹਾਂ। ਅਸੀਂ ਵੀ ਦੋਸ਼ ਲਾਉਂਦੇ ਹਾਂ ਉਹਨਾਂ 'ਤੇ ਕਈ ਕਿਸਮ ਦੇ ਕਿ ਜਦੋਂ ਉਹ ਹੌਲੀ ਹੌਲੀ ਜਾ ਕੇ ਗੁਜਰਾਤ ਦੇ ਕੋਲ ਦਰਿਆ 'ਚ ਪੈਂਦਾ ਪਾਣੀ, ਤਾਂ ਉੱਥੇ ਉਹਦੀਆਂ ਕੁਝ ਟ੍ਰਿਬਿਊਟਰੀਜ਼ ਗੁਜਰਾਤ 'ਚ ਵੀ ਆਉਂਦੀਆਂ ਨੇ, ਤਾਂ ਉੱਥੇ ਸਾਡੇ ਵੀ ਕੁਝ ਇਤਰਾਜ਼ ਨੇ ਉਹਨਾਂ ਦੇ ਨਾਲ। ਪਰ ਜੇ ਅਸੀਂ ਪੋਲੀਟੀਕਲ ਰੂਪ ਦੇ ਵਿੱਚ ਦੇਖੀਏ ਕਿ ਇਸ ਬਿਆਨ ਦੀ ਕੋਈ ਬਹੁਤੀ ਮਹੱਤਤਾ ਨਹੀਂ ਬਣ ਜਾਂਦੀ,
ਜਿਸ ਮਸਲੇ ਦਾ ਪੰਜਾਬ ਹੱਲ ਚਾਹੁੰਦਾ SOIL ਨਹਿਰ ਦਾ, ਰਾਵੀ ਅਤੇ ਬਿਆਸ ਦੇ ਪਾਣੀ ਦਾ, ਕਿ ਹਰਿਆਣੇ ਨੂੰ ਜਾਂ ਉਹ ਕਿਸੇ ਰੂਪ ਦੇ ਵਿੱਚ ਰਾਜਸਥਾਨ ਨੂੰ ਨਹੀਂ ਜਾਣਾ ਚਾਹੀਦਾ, ਉਹਦੇ ਬਾਰੇ ਪ੍ਰਧਾਨ ਮੰਤਰੀ ਕੁਛ ਵੀ ਨਹੀਂ ਬੋਲੇ, ਇੱਕ ਵੀ ਜ਼ਿਕਰ ਨਹੀਂ ਕੀਤਾ ਉਹਨਾਂ ਨੇ ਕਿ ਮੌਜੂਦਾ ਡਿਸਪਿਊਟ ਤਾਂ ਇਹ ਹੈ। ਇਹ ਕਹਿਣਾ ਚਾਹੀਦਾ ਸੀ ਉਹਨੂੰ ਕਿ ਮੈਂ ਸਾਰੀਆਂ ਸਟੇਟਸ ਨੂੰ ਬਿਠਾ ਕੇ ਇਸ ਪਾਣੀ ਦਾ ਹੱਲ ਕਰਾਂਗੇ, ਅਜਿਹਾ ਕੁਝ ਉਹਨਾਂ ਨੇ ਨਹੀਂ ਕਿਹਾ। ਇਹਦਾ ਭਾਵ ਪੰਜਾਬ ਦੇ ਪਾਣੀਆਂ ਦੇ ਪ੍ਰਤੀ ਬਹੁਤ ਹੀ ਸੰਜੀਦਗੀ ਉਹਨਾਂ ਨੇ ਇੱਥੇ ਨਹੀਂ ਦਿਖਾਈ, ਇੱਕ ਤਾਂ ਇਹ ਦੇਖਣ ਨੂੰ ਮਿਲਿਆ। ਦੂਜੀ, ਉਹਨਾਂ ਨੇ ਆਪਣੇ ਭਾਸ਼ਣ ਦੇ ਵਿੱਚ ਸਾਰਾ ਜ਼ੋਰ ਕਾਂਗਰਸ ਨੂੰ ਨੰਦਣ 'ਤੇ ਵੀ ਲਾਇਆ ਕਿ ਕਾਂਗਰਸ ਖਤਮ ਹੋ ਰਹੀ ਪਾਰਟੀ ਹੈ ਤਾਂ ਡੁੱਬ ਰਿਹਾ ਜਹਾਜ਼ ਆ, ਇੱਕ ਹਿਸਟਰੀ ਹੈ, ਇਹਨਾਂ ਨੇ 70 ਸਾਲਾਂ 'ਚ ਕੁਛ ਨਹੀਂ ਕੀਤਾ, ਤਾਂ ਅਜਿਹੀਆਂ ਗੱਲਾਂ ਉਹਨਾਂ ਨੇ ਕੀਤੀਆਂ। ਪਰ ਹੈਰਾਨੀ ਦੀ ਗੱਲ ਇਹ ਕਿ ਇਹਨਾਂ ਨੇ ਆਪਣੇ ਸਾਰੇ ਭਾਸ਼ਣ ਦੇ ਵਿੱਚ ਆਮ ਆਦਮੀ ਪਾਰਟੀ ਦਾ ਨਾਮ ਤੱਕ ਨਹੀਂ ਲਿਆ, ਉਹਦਾ ਕੋਈ ਜ਼ਿਕਰ ਨਹੀਂ ਕੀਤਾ। ਇਹ ਵੀ ਇੱਕ ਰਾਜਨੀਤੀ ਹੁੰਦੀ ਹੈ ਕਿ ਆਪ ਤਾਂ ਹੈ ਹੀ ਨਹੀਂ, ਜੇ ਜਾਣ ਬੁੱਝ ਕੇ ਅੱਖਾਂ ਮੀਟਣ ਵਾਲੀ ਗੱਲ ਹੈ। ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਵਿੱਚ 3 ਧਿਰਾਂ ਮੁਕਾਬਲਾ ਹੋ ਰਿਹਾ ਹੈ, ਤਿੰਨੋਂ ਹੀ ਪਾਰਟੀਆਂ ਬਰਾਬਰ ਦੇ ਰੂਪ ਦੇ ਵਿੱਚ ਚੱਲ ਰਹੀਆਂ ਨੇ, ਭਾਵੇਂ ਥੋੜ੍ਹਾ ਬਹੁਤ ਅੱਗੇ ਪਿੱਛੇ ਹੋਣਗੀਆਂ, ਪਰ ਉਹਨੂੰ ਪੂਰਾ ਹੀ ਇਗਨੋਰ ਕਰ ਦੇਣਾ, ਇਹ ਰਾਜਨੀਤਿਕ ਤੌਰ 'ਤੇ ਠੀਕ ਹੈ, ਉਹਨਾਂ ਦੀ ਆਪਦੀ ਕੋਈ ਚਾਲ ਹੋ ਸਕਦੀ ਹੈ ਜਾਂ ਕੋਈ ਵੀ ਪੱਖ ਕਹਿ ਸਕਦੇ ਹਾਂ, ਪਰ ਉਹ ਟੁੱਟਾ ਉਹਨਾਂ ਨੇ ਇਗਨੋਰ ਕੀਤਾ। ਇਹੀ ਗੱਲ ਰਾਹੁਲ ਗਾਂਧੀ ਨੇ ਵੀ ਕੀਤੀ, ਪਰ ਇਹਨਾਂ ਨੇ ਪ੍ਰਧਾਨ ਮੰਤਰੀ ਨੇ ਉਹਦਾ ਜ਼ਿਕਰ ਤੱਕ ਨਾ ਕਰਨਾ, ਜਾਂ ਤਾਂ ਉਹਦਾ ਡਰ ਬਹੁਤ ਆ ਲੋਕਾਂ ਦੇ ਵਿੱਚ ਕਿ ਬਿਲਕੁਲ ਹੀ ਉਹਨੂੰ ਇਗਨੋਰ ਕਰ ਦਿਓ, ਸ਼ਾਇਦ ਲੋਕ ਭੁੱਲ ਜਾਣਗੇ, ਤੇ ਇਹ ਇੱਕ ਪੱਖ ਹੈ। ਪਰ ਉਹਦੇ ਨਾਲ ਕਿੰਨਾ ਕੁ ਲਾਭ ਹੁੰਦਾ ਭਾਜਪਾ ਅਤੇ ਅਕਾਲੀ ਦਲ ਨੂੰ, ਇਹ ਤਾਂ ਖੈਰ ਸਮਾਂ ਦੱਸੇਗਾ, ਪਰ ਕਿਉਂਕਿ ਕੋਈ ਵੱਡੇ ਐਲਾਨ ਦਾ ਨਾ ਹੋਣਾ, ਹੋ ਸਕਦਾ ਬਹੁਤਾ ਲਾਭ ਇਹ ਉਹਨਾਂ ਨੂੰ ਨਾ ਪਹੁੰਚਾ ਸਕੇ। ਨਰਿੰਦਰ ਮੋਦੀ ਜੀ ਦੇ ਨਾਲ ਨਾਲ ਰਾਹੁਲ ਗਾਂਧੀ ਵੀ ਮਜੀਠਾ ਹਲਕੇ ਵਿੱਚ ਪਹੁੰਚੇ ਹੋਏ ਸੀਗੇ, ਅਤੇ ਉਹਨਾਂ ਦੀ ਰੈਲੀ ਨੂੰ ਤੁਸੀਂ ਕਿਵੇਂ ਅਸੈਸ ਕਰਦੇ ਹੋ? ਹਾਂ ਬਿਲਕੁਲ, ਦੋਨੇ ਹੀ ਰੈਲੀਆਂ ਬਰਾਬਰ ਹੋਈਆਂ, ਕਮਾਲ ਦੀ ਗੱਲ ਹੈ। ਅਸਲ 'ਚ ਤਾਂ ਵੀ ਇਹ ਦੋਨੇ ਉਹਨਾਂ ਨੇ ਦੁਆਬੇ ਦੇ ਵਿੱਚ ਕੀਤੀ, ਰਾਹੁਲ ਗਾਂਧੀ ਨੇ ਜਾ ਕੇ ਮਾਝੇ ਦੇ ਵਿੱਚ ਕੀਤੀ, ਮਾਝੇ ਦੇ ਵਿੱਚ ਵੀ ਮਜੀਠੀਆ ਦੇ ਵਿੱਚ ਕੀਤੀ ਜਾ ਕੇ। ਹੁਣ ਮਜੀਠਾ ਹਲਕਾ ਜਿਹੜਾ ਬਿਕਰਮ ਸਿੰਘ ਮਜੀਠੀਆ, ਚਲੋ ਸੱਤਾ ਦੇ ਨਾਲ ਜੁੜੇ ਹੋਏ ਨੇ, ਤਾਂ ਉੱਥੇ ਰੈਲੀ ਨੂੰ ਕਰਨਾ ਇੱਕ ਤਰ੍ਹਾਂ ਨਾਲ ਉਹਨੂੰ ਚੈਲੰਜ ਕਰਨਾ ਸੀ, ਇਹਨੂੰ ਅਸੀਂ ਕੂਟਨੀਤੀ ਕਹਿ ਸਕਦੇ ਹਾਂ ਕਾਂਗਰਸ ਦੀ। ਉੱਥੇ ਇੱਕ ਮੈਰਿਜ ਪੈਲਸ ਦੇ ਵਿੱਚ ਇਕੱਠ ਕੀਤਾ ਗਿਆ ਜਿੱਥੇ ਕਿ ਇਸ ਰੈਲੀ ਨੂੰ ਸੰਬੋਧਨ ਕੀਤਾ ਰਾਹੁਲ ਗਾਂਧੀ ਨੇ, ਅਤੇ ਉੱਥੇ ਉਹਨਾਂ ਨੇ ਦੋ ਤਿੰਨ ਗੱਲਾਂ ਕੀਤੀਆਂ। ਸਭ ਤੋਂ ਪਹਿਲੀ ਗੱਲ ਤਾਂ ਇਹ ਉਹੀ ਗੱਲ ਉਹਨਾਂ ਨੇ ਵੀ ਕੀਤੀ ਜਿਹੜੀ ਨਰਿੰਦਰ ਮੋਦੀ ਉਹਨਾਂ ਨੇ ਕੀਤੀ, ਕਿ ਆਮ ਆਦਮੀ ਪਾਰਟੀ ਦਾ ਨਾਮ ਨਹੀਂ ਲਿਆ। ਇਹਦਾ ਭਾਵ ਉਹਨੂੰ ਜਾਣ ਬੁੱਝ ਕੇ ਅੱਖੋਂ ਪਰੋਖੇ ਰੱਖਿਆ, ਇਹ ਸ਼ੋਅ ਕਰਨ ਦਾ ਯਤਨ ਕੀਤਾ ਕਿ ਕਾਂਗਰਸ ਦਾ ਮੁਕਾਬਲਾ ਬੀਜੇਪੀ ਅਤੇ ਅਕਾਲੀ ਦਲ ਨਾਲ ਹੈ, ਅਤੇ ਅਕਾਲੀ ਦਲ ਇੱਕ ਕਰਪਟ ਪਾਰਟੀ ਹੈ। ਦੂਜੇ, ਉਹਨਾਂ ਨੇ ਕੁਝ ਗੱਲਾਂ ਪ੍ਰਧਾਨ ਮੰਤਰੀ 'ਤੇ ਵੀ ਕਹੀਆਂ ਕਿ ਇੱਕ ਪਾਸੇ ਤਾਂ ਪ੍ਰਧਾਨ ਮੰਤਰੀ ਕਰਪਸ਼ਨ ਦੀ ਦੂਰ ਕਰਨ ਦੀ ਗੱਲ ਕਹਿੰਦੇ ਨੇ, ਦੂਜੇ ਪੰਜਾਬ ਦੇ ਵਿੱਚ ਅਕਾਲੀ ਇੰਨੇ ਕਰਪਟ ਨੇ, ਉਹਨਾਂ ਨੂੰ ਭਾਜਪਾ ਵਾਲੇ ਹਮਾਇਤ ਕਰ ਰਹੇ ਨੇ, ਇੱਕ ਤਰ੍ਹਾਂ ਦੀ ਉਹਨਾਂ ਨੇ ਇੱਕ ਤਰ੍ਹਾਂ ਦੀ ਆਪਦੇ ਤੌਰ 'ਤੇ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਇਹ ਸਭ ਤੋਂ ਵੱਡੀ ਗੱਲ ਜਿਹੜੀ ਉਹਨਾਂ ਨੇ ਕੀਤੀ, ਉਹ ਕੈਪਟਨ ਅਮਰਿੰਦਰ ਸਿੰਘ ਦੀ ਮੁੱਖ ਮੰਤਰੀ ਦਾ ਐਲਾਨ ਕੀਤਾ ਕਿ ਪੰਜਾਬ ਦੇ ਆਉਣ ਵਾਲੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੋਣਗੇ। ਤਾਂ ਇਹ ਤੋਂ ਹੁਣ ਇੰਡੀਕੇਸ਼ਨ ਉਹਨਾਂ ਨੇ ਇਹ ਦਿੱਤੀ ਹੈ ਕਿ ਜੇ ਕਾਂਗਰਸ ਜਿੱਤੀ ਹੈ ਤਾਂ ਕੈਪਟਨ ਮੁੱਖ ਮੰਤਰੀ ਹੋਣਗੇ। ਪਹਿਲਾਂ ਠੀਕ ਹੈ ਸਾਰੀ ਮੁਹਿੰਮ ਕੈਪਟਨ ਦੇ ਨਾਂ 'ਤੇ ਚੱਲਦੀ ਸੀ, ਹੁਣ ਸੀ ਲੋਕ ਉਡੀਕ ਵੀ ਰਹੇ ਸੀ। ਇੱਕ ਭੰਬਲ ਭੂਸਾ ਉਹਨਾਂ ਨੇ ਦੂਰ ਕਰ ਦਿੱਤਾ ਕਿ ਨਵਜੋਤ ਸਿੱਧੂ ਦੀ ਨਹੀਂ, ਜਿਸ ਤਰ੍ਹਾਂ ਦੀ ਕੰਟਰੋਵਰਸੀ ਪੈਦਾ ਹੋਈ ਸੀ ਕਿ ਕੈਪਟਨ ਹੀ ਪੰਜਾਬ ਦੇ ਵਿੱਚ ਮੁੱਖ ਮੰਤਰੀ ਬਣਨਗੇ, ਇਹਦੇ ਨਾਲ ਥੋੜ੍ਹਾ ਬਹੁਤਾ ਉਤਸ਼ਾਹ ਜਿਹੜਾ ਉਹ ਕਾਂਗਰਸੀ ਵਰਕਰਾਂ ਨੂੰ ਮਿਲੇਗਾ, ਕਿਉਂਕਿ ਐਲਾਨ ਹੀ ਬਾਕੀ ਸੀ ਇਹ ਜਿਹੜੇ ਕਿ ਰਾਹੁਲ ਗਾਂਧੀ ਦੇ ਮੂੰਹ ਤੋਂ ਸੁਣਨਾ ਚਾਹੁੰਦੇ ਸਨ। ਸੋ ਉਹਨਾਂ ਦੀ ਸਟ੍ਰੈਟਜੀ ਸੀ ਐਕਚੁਲੀ ਇਹ ਕਿ ਜਾਣ ਬੁੱਝ ਕੇ ਨੇੜੇ ਜਾ ਕੇ ਐਲਾਨ ਕਰਾਂਗੇ ਤਾਂ ਜੋ ਹੋਰ ਜੋਸ਼ ਪੈਦਾ ਹੋਵੇ ਉਹਨਾਂ ਦੇ ਵਰਕਰਾਂ 'ਚ ਅਤੇ ਲੋਕਾਂ ਦੇ ਵਿੱਚ। ਹੁਣ ਕਿੰਨਾ ਕੁ ਜੋਸ਼ ਇਹਦੇ ਨਾਲ ਪੈਦਾ ਹੁੰਦਾ, ਚਲੋ ਇਹ ਤਾਂ ਹਾਲੇ ਆਉਣ ਵਾਲੇ 4-5 ਦਿਨ ਦੱਸੋਗੇ, ਪਰ ਅਮਰਿੰਦਰ ਸਿੰਘ ਦੀ ਖੁਸ਼ੀ ਦੀ ਗੱਲ ਜ਼ਰੂਰ ਹੈ, ਉਹਨਾਂ ਨੂੰ ਹੁਣ ਪੱਕਾ ਭਰੋਸਾ ਹੋ ਗਿਆ ਕਿ ਜੇ ਕਾਂਗਰਸ ਜਿੱਤਦੀ ਹੈ ਤਾਂ ਉਹ ਮੁੱਖ ਮੰਤਰੀ ਬਣਨਗੇ। ਇਹ ਗੱਲ 2012 ਦੇ ਵਿੱਚ ਵੀ ਉਹਨਾਂ ਨੇ 10-12 ਦਿਨ ਪਹਿਲਾਂ ਅਨਾਊਂਸ ਕੀਤੀ ਸੀ। ਇਹ ਤੀਜੀ ਵਾਰੀ ਅਜਿਹਾ ਕੁਛ ਹੋ ਰਿਹਾ, ਜਿੱਤਦੇ ਨੇ ਜਾਂ ਨਹੀਂ ਜਿੱਤਦੇ ਇਹ ਤਾਂ ਸਮਾਂ ਦੱਸੇਗਾ, ਪਰ ਰਾਹੁਲ ਗਾਂਧੀ ਦਾ ਕਾਂਗਰਸ ਨੂੰ ਲਾਭ ਕਿੰਨਾ ਕੁ ਹੁੰਦਾ ਇਹ ਦੇਖਣ ਵਾਲੀ ਗੱਲ ਹੋਊਗੀ। ਬਹੁਤੀ ਪੋਸੀਬਿਲਿਟੀ ਇਸ ਕਰਕੇ ਘੱਟ ਹੈ ਕਿ ਰਾਹੁਲ ਗਾਂਧੀ ਨੇ ਪਾਣੀਆਂ ਦੀ ਗੱਲ ਬਿਲਕੁਲ ਨਹੀਂ ਕੀਤੀ, ਰਾਹੁਲ ਗਾਂਧੀ ਨੇ ਲੋਕਾਂ ਨਾਲ ਕੋਈ ਇੰਟਰੈਕਟ ਨਹੀਂ ਕੀਤਾ, ਰਾਹੁਲ ਗਾਂਧੀ ਨੇ ਪ੍ਰੈਸ ਕਾਨਫਰੰਸ ਨੂੰ ਕੋਈ ਹੋਲਡ ਨਹੀਂ ਕੀਤਾ, ਪ੍ਰੈਸ ਵਾਲਿਆਂ ਦੇ ਕੁਐਸਚਨ ਨਹੀਂ ਲਏ ਪੰਜਾਬ ਦੇ ਮਸਲਿਆਂ ਦੇ ਉੱਤੇ। ਸੋ ਇਹ ਕੁਝ ਗੱਲਾਂ ਨੇ ਜਿਹੜੇ ਕਿ ਲੋਕ ਉਹਨਾਂ ਨੂੰ ਜੇ ਪੁੱਛਦੇ ਉਹ ਜਵਾਬ ਦਿੰਦੇ, ਫਿਰ ਉਹਨਾਂ ਦਾ ਅਸਰ ਹੋਰ ਹੋਣਾ ਸੀ। ਸਿਰਫ ਬਣੀ ਬਣਾਈ ਮੀਟਿੰਗ ਦੇ ਵਿੱਚ ਆ ਕੇ ਬੋਲ ਜਾਣਾ ਸ਼ਾਇਦ ਉਹਨਾਂ ਅਸਰ ਨਾ ਵੀ ਕਰੇ, ਕਿਉਂਕਿ ਪੰਜਾਬ ਦੇ ਲੋਕ ਰਾਹੁਲ ਗਾਂਧੀ ਨੂੰ ਪਹਿਲਾਂ ਵੀ ਜਾਣਦੇ ਨੇ, ਪਹਿਲਾਂ ਵੀ ਰੈਲੀਆਂ ਨੂੰ ਸੰਬੋਧਨ ਕਰਦੇ ਰਹੇ ਨੇ ਪਿਛਲੀਆਂ ਚੋਣਾਂ ਦੇ ਵਿੱਚ, ਕਿੰਨਾ ਕੁ ਅਸਰ ਹੁੰਦਾ ਕਿ ਸਮਾਂ ਦੱਸ। ਸੋ ਬੇਸਿਕਲੀ ਉਹ ਇੱਕ ਸਪੀਚ ਹੀ ਦੇ ਗਏ ਨੇ। ਬਿਲਕੁਲ, ਤੇ ਜਿਵੇਂ ਕਿ ਕਾਂਗਰਸ ਤੇ ਅਕਾਲੀ ਦਲ ਦੇ ਨਾਲ ਨਾਲ ਇਹਨਾਂ ਨੇ ਆਪਣੇ ਰੈਲੀਜ਼ ਕੀਤੀਆਂ, ਤੇ ਇੱਕ ਆਮ ਆਦਮੀ ਪਾਰਟੀ ਵੀ ਪਿੱਛੇ ਨੇ ਰਹੀ, ਉਹਨਾਂ ਨੇ ਰੈਲੀ ਕਰਨ ਦੀ ਬਜਾਏ ਪਟਿਆਲਾ ਦੇ ਵਿੱਚ ਰੋਡ ਸ਼ੋਅ ਕੀਤਾ। ਬਿਲਕੁਲ, ਤੇ ਉਹਦਾ ਕੀ ਅਸਰ ਹੋ ਸਕਦਾ ਹੈ? ਹਾਂ, ਕਿਉਂਕਿ ਤਿੰਨੇ ਲੀਡਰ ਇਕੱਠੇ ਆਏ, ਮੈਂ ਦੇਖਿਆ 27 ਤਰੀਕ ਨੂੰ, ਕਿ ਇੱਕ ਪਾਸੇ ਨਰਿੰਦਰ ਮੋਦੀ ਜੀ ਆ ਰਹੇ ਨੇ, ਦੂਜੇ ਪਾਸੇ ਰਾਹੁਲ ਗਾਂਧੀ ਆ ਰਹੇ ਨੇ, ਤੀਜੇ ਜਿਹੜੇ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਲੀਡਰ ਅਸੀਂ ਕਹਿ ਸਕਦੇ ਹਾਂ ਅਰਵਿੰਦ ਕੇਜਰੀਵਾਲ ਆ ਰਹੇ ਨੇ ਜੀ। ਰਾਹੁਲ ਗਾਂਧੀ ਦੀ ਚੋਣਾਂ ਦੇ ਸਮੇਂ ਦੇ ਦੌਰਾਨ ਇਹ ਪਹਿਲੀ ਫੇਰੀ ਸੀ ਇੱਕ ਤਰ੍ਹਾਂ ਦੇ ਨਾਲ, ਪਹਿਲਾਂ
ਅਤੇ ਨਰਿੰਦਰ ਮੋਦੀ ਹੋਣਾ ਦੀ ਵੀ ਇੱਕ ਤਰ੍ਹਾਂ ਦੀ ਪਹਿਲੀ ਰੈਲੀ ਸੀ ਉਸ ਹਿਸਾਬ ਨਾਲ ਜੇ ਪੋਲੀਟੀਕਲੀ ਦੇਖੀਏ। ਪਰ ਕੇਜਰੀਵਾਲ ਪਿਛਲੇ 1 ਸਾਲ ਤੋਂ ਲਗਾਤਾਰ ਹੀ ਪੰਜਾਬ ਦੇ ਵਿੱਚ ਆ ਰਹੇ ਨੇ, ਉਹਨਾਂ ਦੀ ਪਹਿਲੀ ਰੈਲੀ ਨਹੀਂ ਸੀ ਜੀ। ਪਿਛਲੀ ਜਨਵਰੀ ਦੇ ਵਿੱਚ ਮਾਘੀ ਵੇਲੇ ਫਿਰ ਜਿਹੜੇ ਬਾਘਾ ਪੁਰਾਣੇ ਵਾਲੀ ਰੈਲੀ ਜਾਂ ਕੁਛ ਹੋਰ ਰੈਲੀ ਉਹਨਾਂ ਨੇ ਕੀਤੀਆਂ, ਕਈ ਰੋਡ ਸ਼ੋਅ ਵੀ ਕੀਤੇ, ਉਹ ਪੰਜਾਬ ਦੇ ਵਿੱਚ ਕਾਫੀ ਦੌਰੇ ਲਾ ਚੁੱਕੇ ਨੇ, ਇੱਕ ਗੱਲ ਤਾਂ ਇਹ। ਦੂਜਾ, ਕੇਜਰੀਵਾਲ ਦਾ ਫਰਕ ਇਹਨਾਂ ਨਾਲੋਂ ਮੈਂ ਇਹ ਦੇਖਦਾ ਹਾਂ ਕਿ ਕੇਜਰੀਵਾਲ ਲੋਕਾਂ 'ਚ ਜਾ ਰਿਹਾ ਜੀ, ਰੋਡ ਸ਼ੋਅ ਕਰ ਰਿਹਾ, ਛੋਟੇ ਛੋਟੇ ਥਾਵਾਂ 'ਤੇ ਰੁਕ ਰਿਹਾ, ਆਮ ਲੋਕਾਂ ਨੂੰ ਮਿਲ ਰਿਹਾ ਜਾਂ ਛੋਟੀਆਂ ਛੋਟੀਆਂ ਰੈਲੀਆਂ ਕਰ ਰਿਹਾ। ਇਹਦਾ ਭਾਵ ਹੁਣ ਵੀ ਉਹਨੇ ਵੱਡੀ ਰੈਲੀ ਨਹੀਂ ਕੀਤੀ, ਉਹਨੇ ਰੋਡ ਸ਼ੋਅ ਕੀਤਾ ਤਾਂ ਜੋ ਲੋਕਾਂ ਨਾਲ ਡਾਇਰੈਕਟ ਰਾਬਤਾ ਥੱਲੇ ਵਾਲੇ ਪੱਧਰ ਤੱਕ ਕੀਤਾ ਜਾ ਸਕੇ। ਇਹਦਾ ਭਾਵ ਕੇਜਰੀਵਾਲ ਦੀ ਰੈਲੀ ਨਹੀਂ ਸੀ, ਉਹਨੇ ਰੋਡ ਸ਼ੋਅ ਕੀਤਾ, ਉਹਨਾਂ ਨਾਲੋਂ ਇੱਕ ਵੱਖਰਾ ਕੀਤਾ। ਉਹ ਆ ਕੇ ਨਰਿੰਦਰ ਮੋਦੀ ਜੀ ਤਾਂ ਚਲੇ ਗਏ, ਰਾਹੁਲ ਗਾਂਧੀ 3 ਦਿਨ ਰਹਿਣਗੇ, ਪਰ ਕੇਜਰੀਵਾਲ ਦੀ ਆਸ ਹੈ ਕਿ 2 ਤਰੀਕ ਤੱਕ ਸ਼ਾਇਦ ਇੱਥੇ ਹੀ ਰੋਡ ਸ਼ੋਅ ਕਰਨਗੇ ਅਤੇ ਲੋਕਾਂ ਦੇ ਨਾਲ ਮਿਲਣਗੇ, ਜਿਹੜਾ ਉਹਨਾਂ ਦਾ ਆਪਦਾ ਇੱਕ ਤਰੀਕਾ ਲੋਕਾਂ ਦੇ ਨਾਲ ਰਾਬਤਾ ਕਾਇਮ ਕਰਨ ਦਾ। ਅਤੇ ਦੂਜੀ ਗੱਲ ਕਿ ਕੇਜਰੀਵਾਲ ਦੀ ਜਿਹੜੇ ਰੋਡ ਸ਼ੋਅ ਨੇ ਉਹ ਕਾਫੀ ਹੱਦ ਤੱਕ ਲੋਕਾਂ ਨੂੰ ਪ੍ਰਭਾਵਿਤ ਵੀ ਕਰਦੇ ਨੇ, ਕਾਫੀ ਇਹਨਾਂ ਨੇ ਯਤਨ ਕੀਤੇ, ਅਕਾਲੀ ਦਲ ਨੇ ਵੀ, ਕਾਂਗਰਸ ਨੇ, ਇਹ ਕਹਿਣ ਦਾ ਜੇ ਤਾਂ ਮੁੱਖ ਮੰਤਰੀ ਬਣਨਾ ਚਾਹੁੰਦਾ, ਲੋਕ ਉਹ 'ਤੇ ਕੋਈ ਬਹੁਤਾ ਇਤਰਾਜ਼ ਨਹੀਂ ਕਰਦੇ, ਉਹ ਬਣੇ ਜਾਂ ਨਾ ਬਣੇ ਵੱਖਰੀ ਗੱਲ ਆ, ਪਰ ਕੋਈ ਇਤਰਾਜ਼ ਨਹੀਂ ਕਰਦੇ। ਸੋ ਕਾਂਗਰਸ ਉਹਨਾਂ ਨੂੰ ਟਿੱਬੀ ਜ਼ਰੂਰ ਲਾਉਣ ਦੀ ਕੋਸ਼ਿਸ਼ ਕਰੂਗੀ, ਆਮ ਆਦਮੀ ਪਾਰਟੀ ਨੂੰ ਕਿ ਆਪਦਾ ਮੁੱਖ ਮੰਤਰੀ ਦਾ ਕੈਂਡੀਡੇਟ ਡਿਕਲੇਅਰ ਕਰੋ, ਪਰ ਉਹ ਇਹਨਾਂ ਦੇ ਪਿੱਛੇ ਨਹੀਂ ਲੱਗ ਰਹੇ ਹੁਣ ਤੱਕ। ਸਗੋਂ ਇਹ ਦੇਖਿਆ ਗਿਆ ਕਿ ਕਾਂਗਰਸ ਅਤੇ ਭਾਜਪਾ ਵਾਲੇ ਜਾਂ ਅਕਾਲੀ ਦਲ ਜੋ ਕੁਛ ਉਹ ਕਹਿੰਦੇ ਨੇ ਉਹਦੇ ਪਿੱਛੇ ਜ਼ਰੂਰ ਲੱਗਦੇ ਦਿਖਾਈ ਦੇ ਰਹੇ ਨੇ ਜੀ। ਸੋ ਉਹਨਾਂ ਨੇ ਹਾਲੇ ਤੱਕ ਆਪਣਾ ਮੁੱਖ ਮੰਤਰੀ ਬਣਨ ਦਾ ਕੈਂਡੀਡੇਟ ਆ ਜਿਹੜਾ ਡਿਕਲੇਅਰ ਨਹੀਂ ਕੀਤਾ, ਨਹੀਂ ਕੀਤਾ ਬਿਲਕੁਲ। ਅਤੇ ਉਹਨਾਂ ਨੇ ਆਪਣਾ ਇੱਕ ਚੋਣ ਮੈਨੀਫੈਸਟੋ ਵੀ ਜਾਰੀ ਕੀਤਾ ਆਮ ਆਦਮੀ ਪਾਰਟੀ ਨੇ, ਤਾਂ ਉਹਦੇ 'ਤੇ ਤੁਸੀਂ ਕੁਛ ਚਾਨਣਾ ਪਾਓ। ਹਾਂ, ਚੋਣ ਮੈਨੀਫੈਸਟੋ ਵੈਸੇ ਤਾਂ ਕਿਉਂਕਿ ਜਿਹੜੇ ਉਹਨਾਂ ਨੇ ਪਹਿਲਾਂ ਚੋਣ ਮੈਨੀਫੈਸਟੋ ਜਾਰੀ ਕਰਨ ਦੀ ਜਿਹੜੀ ਪ੍ਰਕਿਰਿਆ ਉਹ ਤਕਰੀਬਨ ਸਤੰਬਰ ਤੋਂ ਸ਼ੁਰੂ ਕੀਤੀ ਹੋਈ, ਅਕਤੂਬਰ ਤੋਂ 6 ਚੋਣ ਮੈਨੀਫੈਸਟੋ ਪਹਿਲਾਂ ਵੀ ਜਾਰੀ ਕਰ ਚੁੱਕੇ ਨੇ, ਉਹਨਾਂ 6ਾਂ ਨੂੰ ਕੰਬਾਈਨ ਕਰਤਾ ਇੱਕ ਨਵਾਂ ਮੈਨੀਫੈਸਟੋ, ਯਾਨੀ ਕੋਈ ਵੱਖਰਾ ਨਹੀਂ ਹੈ, ਉਹਨੂੰ ਕੰਬਾਈਨ ਕੀਤਾ। ਥੋੜ੍ਹੀਆਂ ਜਿਹੀਆਂ ਗੱਲਾਂ ਇੱਕ ਦੋ ਵੱਖਰੀਆਂ ਨੇ ਜਿਹੜੀਆਂ ਮੈਂ ਕਰ ਸਕਦਾ ਤੁਹਾਡੇ ਨਾਲ। ਇੱਕ, ਸਾਰੀਆਂ ਗੱਲਾਂ ਲੋਕ ਪਹਿਲਾਂ ਜਾਣ ਚੁੱਕੇ ਨੇ ਜਿਹੜੇ ਕੁਛ ਉਹਨਾਂ ਨੇ ਪਹਿਲਾਂ ਐਲਾਨ ਕੀਤੇ। ਨਵੀਂ ਗੱਲ ਜਿਹੜੀ ਉਹਨਾਂ ਨੇ ਦੇਖੀ ਉਹ NRI ਦੇ ਬਾਰੇ 'ਚ 2-3 ਗੱਲਾਂ ਨੇ ਕਿ ਜਿਹੜੇ ਬਾਹਰਲੇ ਦੇਸ਼ਾਂ ਦੇ ਵਿੱਚ ਪੰਜਾਬ ਦੇ ਲੋਕ ਰਹਿੰਦੇ ਨੇ ਉਹਨਾਂ ਦੇ ਕੁਝ ਮਸਲਿਆਂ ਬਾਰੇ ਉਹਨਾਂ ਨੇ ਕੁਝ ਠੋਸ ਜਿਹੀਆਂ ਗੱਲਾਂ ਕੀਤੀਆਂ। ਇੱਕ ਤਾਂ ਕਿ NRI ਬੋਰਡ ਬਣਾਇਆ ਜਾਊਗਾ, 24 ਘੰਟੇ ਹੋਟਲਾਈਨ ਚੱਲੂਗੀ, ਉੱਥੇ ਲੋਕ ਸ਼ਿਕਾਇਤ ਕਰਨਗੇ, ਉਹਦਾ ਅਸੀਂ ਨਾਲ ਦੀ ਨਾਲ ਹੀ ਉਹਦਾ ਨਿਵਾਰਨ ਕਰਾਂਗੇ, ਵੀਜ਼ੇ ਤੱਕ ਦੀਆਂ ਸਮੱਸਿਆਵਾਂ ਸਾਰੀਆਂ ਹੱਲ ਕਰਾਂਗੇ। ਦੂਜਾ, ਉਹਨਾਂ ਨੇ ਭਰੋਸਾ ਦਿੱਤਾ ਕਿ ਜਿਹੜੀਆਂ ਪ੍ਰੋਪਰਟੀਜ਼ ਨੇ NRI ਦੀਆਂ ਪੰਜਾਬ ਦੇ ਵਿੱਚ ਉਸ ਪ੍ਰੋਪਰਟੀ ਦੇ ਨਾਲ ਨਾਮ ਲਿਖ ਦਿੱਤਾ ਜਾਇਆ ਕਰੂਗਾ ਕਿ NRI। ਜਦੋਂ ਉਹਦੀ ਰਜਿਸਟਰੀ ਹੋਊਗੀ, ਟ੍ਰਾਂਸਫਰ ਹੋਊਗੀ, ਵੇਚੂਗਾ ਕੋਈ, ਤਾਂ ਕੋਈ ਤਹਿਸੀਲਦਾਰ ਆਪਣੇ ਤੌਰ 'ਤੇ ਨਹੀਂ ਵੇਚ ਸਕੂਗਾ, ਉਹਦੇ ਲਈ ਡਿਪਟੀ ਕਮਿਸ਼ਨਰ ਦੀ ਮਨਜ਼ੂਰੀ ਲੈਣੀ ਪਏਗੀ, ਪਰਮਿਸ਼ਨ, ਉਸ ਤੋਂ ਬਾਅਦ ਹੀ ਉਹ ਪ੍ਰੋਪਰਟੀ ਟ੍ਰਾਂਸਫਰ ਹੋਊਗੀ। ਇਹਦੇ ਨਾਲ NRI ਦੀਆਂ ਪ੍ਰੋਪਰਟੀਜ਼ ਨੂੰ ਕੁਝ ਸੇਫਟੀ ਦੇਣ ਦਾ ਯਤਨ ਕੀਤਾ। ਜੇ NRI ਦੀ ਪ੍ਰੋਪਰਟੀ 'ਤੇ ਕਿਸੇ ਨੋਨ NRI ਨੇ ਕਬਜ਼ਾ ਕਰ ਲਿਆ, ਉਹ ਵਿਅਕਤੀ ਨੇ ਸ਼ਿਕਾਇਤ ਕੀਤੀ, ਤਾਂ SSP ਦੀ ਡਿਊਟੀ ਹੋਊਗੀ ਉਸ ਸੰਬੰਧਿਤ ਏਰੀਏ ਦੀ ਕਿ ਉਹ NRI ਦੀ ਪ੍ਰੋਪਰਟੀ ਨੂੰ 15 ਦਿਨਾਂ ਦੇ ਵਿੱਚ ਛੁਡਾ ਕੇ ਦੇਵੇ। ਵੈਸੇ ਬਾਕੀ ਦੀਆਂ ਗੱਲਾਂ ਨੇ ਜਿਹੜੀਆਂ ਮੈਨੀਫੈਸਟੋ ਦੇ ਵਿੱਚ ਉਹ ਸਾਰੀਆਂ ਸੇਮ ਹੀ ਨੇ ਤਕਰੀਬਨ ਜਿਹੜੀਆਂ ਪਹਿਲਾਂ ਕੀਤੀਆਂ ਹੋਈਆਂ। ਬਹੁਤ ਸਾਰੇ ਲੋਕ ਲਭਾਓ ਗੱਲਾਂ ਵੀ ਉਹਦੇ ਵਿੱਚ ਹੈਗੀਆਂ, ਕਰਜ਼ਾ ਮਾਫੀ ਦੀਆਂ ਗੱਲਾਂ ਵੀ ਹੈਗੀਆਂ, ਟਰਾਂਸਪੋਰਟ ਨੀਤੀ ਦੂਜਿਆਂ ਨਾਲ ਥੋੜ੍ਹੀ ਜਿਹੀ ਵੱਖਰੀ ਇਹਨਾਂ ਨੇ ਤੈਅ ਕੀਤੀ ਹੈ ਕਿ ਅਸੀਂ ਕਿਵੇਂ ਦੂਜਿਆਂ ਦੇ ਲਾਇਸੈਂਸ ਜਿਹੜੇ ਗਲਤ ਦਿੱਤੇ ਗਏ ਉਹਨਾਂ ਨੂੰ ਵਾਪਸ ਲਵਾਂਗੇ, ਤਾਂ ਇਸ ਤਰ੍ਹਾਂ ਦੀਆਂ ਕੁਝ ਗੱਲਾਂ ਨੇ। ਬਾਕੀ ਦੇਖਦੇ ਨਾ ਕਿੰਨਾ ਕੁ ਪ੍ਰਭਾਵ ਪੈਂਦਾ ਆਉਣ ਵਾਲੇ ਦਿਨਾਂ ਦੇ ਵਿੱਚ। ਜੀ, ਅੱਜ ਦਾ ਆਪਣਾ ਸਮਾਂ ਜਿਹੜਾ ਇੱਥੇ ਸਮਾਪਤ ਹੁੰਦਾ ਹੈ। ਕੱਲ੍ਹ ਨੂੰ ਫਿਰ ਅਸੀਂ ਇੱਕ ਵਾਰੀ ਨਵਾਂ ਹੋਰ ਵਿਸ਼ਾ, ਹੋ ਸਕਦਾ ਪੰਜਾਬ ਦੀ ਰਾਜਨੀਤੀ ਬਾਰੇ ਹੀ ਹੋਵੇ, ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਆਗਿਆ ਦਿਓ ਜੀ। ਧੰਨਵਾਦ।